ਬਾਬਾ ਫਰੀਦ ਕਹਿੰਦੇ ਨੇ ਗਲੀਏ ਚਿੱਕੜ ਦੂਰ ਕਰ, ਨਾਲ ਪਿਆਰੇ ਨੇ। ਇਹ ਖੁਦਾ ਘਰ ਤੇਰਾ ਬੜਾ ਦੋ, ਜਿਨ੍ਹਾਂ ਰਸਤਿਆਂ ਚੋਂ ਮੈਂ ਲੰਘਣਾ ਹੈ ਚਿੱਕੜ ਬੜਾ, ਚਿੱਕੜ ਬੜਾ। ਚਲਾਂ ਤਾਂ ਭਿੱਜੇ ਕੰਬਲੀ, ਜੇ ਮੈਂ ਚਲਦਾ ਤੇ ਚਿੱਕੜ ਨਾਲ ਹੀ ਲਿਬੜਦਾ। ਸੁਣਿਆ ਤੇਰਾ ਨਾਮ ਲੈਂਦਿਆਂ ਨਿਰਮਲ ਹੋਈਦਾ, ਕੋਈ ਨਿਰਮਲ ਨਹੀਂ ਹੁੰਦਾ, ਮੈਂ ਮੈਲਾ ਹੁੰਦਾ। ਸੁਣਿਆ ਤੇਰੀ ਬੰਦਗੀ ਕਰਦਿਆਂ ਮਨੁੱਖ ਨਿਰਮਲ ਹੁੰਦੇ ਨੇ, ਮੈਂ ਤੇ ਮੈਲਾ ਹੁੰਦਾ, ਹੋਰ ਲਿਬੜਦਾ। ਇੱਕ ਨਹੀਂ, ਮੈਨੂੰ ਹਜ਼ਾਰਾਂ ਮਨੁੱਖਾਂ ਨੇ, ਸਾਰੀ ਦੁਨੀਆ 'ਚ ਅਭਿਆਸੀ ਲੋਕਾਂ ਨੇ ਇਹ ਆਖਿਆ ਵੀ ਮਸਕੀਨ ਜੀ ਅੱਗੇ ਪਿੱਛੇ ਤੇ ਅਸੀਂ ਚੰਗੇ ਹੁੰਦੇ ਹਾਂ, ਜਦ ਗੁਟਕਾ ਹੱਥ 'ਚ ਆਉਂਦਾ ਹੈ, ਪਾਠ ਕਰਨ ਲੱਗਦੇ ਹਾਂ, ਪਤਨੀ ਵਿਅਰਥ ਦੇ ਖਿਆਲ ਕਿੱਥੋਂ ਆ ਜਾਂਦੇ, ਅੱਗੇ ਪਿੱਛੇ ਤੇ ਠੀਕ ਹੁੰਦੇ। ਇੱਕ ਨਹੀਂ, ਬੜੇ ਬੜੇ ਚੋਟੀ ਦੇ ਅਭਿਆਸੀਆਂ ਨੇ ਕਿਹਾ, ਦੇਸ਼ ਦੇ 'ਚ ਕਿਹਾ, ਵਿਦੇਸ਼ਾਂ 'ਚ ਕਿਹਾ, ਅੱਗੇ ਪਿੱਛੇ ਤੇ ਅਸੀਂ ਠੀਕ ਹੁੰਦੇ ਹਾਂ, ਜਦ ਵਾਹਿਗੁਰੂ ਮੰਤਰ ਜਪਣ ਲੱਗਦੇ ਹਾਂ, ਪਤਾ ਨਹੀਂ ਮੈਲੇ ਵਿਚਾਰ ਕਿੱਥੋਂ ਆ ਜਾਂਦੇ, ਗਲਤ ਗੱਲਾਂ ਕਿੱਥੋਂ ਆ ਜਾਂਦੀਆਂ। ਪ੍ਰਸ਼ਨ ਦੇ ਰੂਪ ਵਿੱਚ ਮੇਰੇ ਕੋਲ ਪੁੱਛਦੇ ਸਨ, ਕਿੱਥੋਂ ਆ ਜਾਂਦੇ? ਜਪਣ ਬੈਠੇ ਆ ਪਰਮਾਤਮਾ ਦਾ ਨਾਮ, ਜਪਣ ਬੈਠੇ ਆ ਗੁਰੂ ਦੀ ਬਾਣੀ, ਆ ਰਹੇ ਨੇ ਵਿਅਰਥ ਖਿਆਲ, ਗੰਦੇ ਖਿਆਲ, ਕੋਝੇ ਖਿਆਲ, ਬੜਾ ਭਰਮਾਓ। ਮੈਂ ਉਹਨਾਂ ਨੂੰ ਕਹਿੰਦਾ ਹੁਣਾ ਕਿ ਉਸ ਵਕਤ ਹੀ ਨਹੀਂ ਆਉਂਦੇ, ਅੱਗੇ ਪਿੱਛੇ ਵੀ ਅੰਦਰ ਚੱਲ ਰਹੇ ਹੁੰਦੇ ਨੇ, ਪਰ ਜਦ ਹੱਥ 'ਚ ਗੁਟਕਾ ਹੁੰਦਾ ਹੈ ਤੇ ਜਦ ਵਾਹਿਗੁਰੂ ਮੰਤਰ ਜਪਣ ਲੱਗਦੇ ਆ, ਜ਼ਰਾ ਅਸੀਂ ਆਪਣੇ ਨੇੜੇ ਆ ਜਾਂਦੇ ਆ ਤੇ ਆਪਣੀ ਅਸਲੀਅਤ ਸਾਹਮਣੇ ਆ ਜਾਂਦੀ। ਅੱਗੇ ਪਿੱਛੇ ਅਸੀਂ ਆਪਣੇ ਤੋਂ ਦੂਰ ਹੀ ਹੁੰਦੇ, ਦੂਰ ਹੁੰਦੇ। ਕੌਣ ਆਪਣੇ ਨੇੜੇ ਆਉਂਦਾ? ਆਪਣੇ ਨਾਲ ਬੈਠਣਾ ਬੜਾ ਔਖਾ ਹੈ। ਹਰ ਮਨੁੱਖ ਕੋਈ ਦੂਜਾ ਚਾਹੀਦਾ ਹੈ, ਕੋਈ ਤੀਜਾ ਚਾਹੀਦਾ ਹੈ। ਆਪਣੇ ਨਾਲ ਬੈਠਣਾ ਬੜਾ ਔਖਾ ਹੈ, ਇਕੱਲਿਆਂ ਬੈਠਣਾ ਬੜਾ ਔਖਾ ਹੈ। ਇਕੱਲੇ ਬੈਠਣ ਦੇ ਵਿੱਚ ਮਨੁੱਖ ਆਪਣੇ ਨਾਲ ਬੈਠਦਾ, ਫਿਰ ਸਾਰਾ ਵਿਅਰਥ ਚੱਲਦਾ, ਫਿਰ ਆਪਣੇ ਹੋਣ ਦਾ ਪਤਾ ਚੱਲਦਾ, ਫਿਰ ਮਨੁੱਖ ਆਪਣੇ ਤੋਂ ਦੂਰ ਵੱਜਦਾ, ਧਿਆਨ ਦੂਰ ਲੈ ਜਾਂਦਾ। ਮਨੁੱਖ ਦੂਜੇ ਨਾਲ ਬੈਠ ਸਕਦਾ ਹੈ, ਆਪਣੇ ਨਾਲ ਨਹੀਂ ਬੈਠ ਸਕਦਾ। ਚਲੋ ਦੂਜਾ ਨਹੀਂ ਹੈ, ਕੋਈ ਕਿਤਾਬ ਚਾਹੀਦੀ ਹੈ, ਟੀਵੀ ਚਾਹੀਦਾ ਹੈ, ਰੇਡੀਓ ਚਾਹੀਦਾ, ਕੋਈ ਅਖਬਾਰ ਚਾਹੀਦਾ ਹੈ। ਮੈਂ ਤੇ ਕਈਆਂ ਨੂੰ ਅਖਬਾਰ ਪੜ੍ਹਦਿਆਂ ਆਇਆ ਇੰਝ ਦੇਖਿਆ ਹੈ ਜਿਵੇਂ ਕੋਈ ਕਿਸੇ ਗ੍ਰੰਥ ਨੂੰ ਵਾਰ-ਵਾਰ ਪੜ੍ਹ ਰਿਹਾ ਹੋਵੇ, ਇਸ ਤਰ੍ਹਾਂ ਪੜ੍ਹਦਿਆਂ ਦੇਖੇ। ਬਈ ਇੱਕ ਦਫਾ ਪੜ੍ਹ ਲਿਆ, ਪਰੇ ਸੁੱਤ, ਹੁਣ ਕੀ ਕਰੇ? ਫਿਰ ਇਕੱਲਾ ਹੁੰਦਾ, ਆਪਣੇ ਨਾਲ ਬੈਠਣਾ ਪੈਂਦਾ, ਆਪਣੇ ਵਿੱਚ ਤੇ ਸਾਰਾ ਹੀ ਅਨਰਥ ਹੈ। ਤਾਂ ਹੀ ਤੇ ਪੰਜਾਬੀ 'ਚ ਕਹਿੰਦੇ ਨੇ, ਇਕੱਲਾ ਰੱਬ ਵੀ ਨਾ ਹੋਵੇ, ਪਰ ਕੌਣ ਦੱਸੇ ਰੱਬ ਤੇ ਹੈ ਹੀ ਇਕੱਲਾ, ਉਹ ਤੇ ਹੈ ਹੀ ਇਕੱਲਾ। ਬੈਠਾ ਵੇਖੇ ਵੱਖ ਅਕੇਲਾ, ਉਹ ਤੇ ਹੈ ਹੀ ਇਕੱਲਾ। ਅੱਗੇ ਪਿੱਛੇ ਵੀ ਸਿਲਸਿਲਾ ਠੀਕ ਨਹੀਂ ਆਉਂਦਾ। ਜੈਸੇ ਹੱਥ ਵਿੱਚ ਗੁਟਕਾ ਹੁੰਦਾ ਹੈ, ਪ੍ਰਭੂ ਦਾ ਨਾਮ ਜਪਣ ਲੱਗਦੇ ਆ, ਜ਼ਰਾ ਆਪਣੇ ਨੇੜੇ ਆ ਜਾਂਦੇ ਆ। ਜਿਉਂ ਆਪਣੇ ਨੇੜੇ ਆ ਜਾਂਦੇ ਆ ਤੇ ਆਪਣੇ ਅਨਰਥ ਦਾ ਪਤਾ ਚੱਲਦਾ ਹੈ, ਸਭ ਕੁਝ ਦਾ ਪਤਾ ਚੱਲਦਾ। ਇਸ ਵਾਸਤੇ ਮਨੁੱਖ ਆਪਣੇ ਤੋਂ ਦੂਰ ਦੂਜਿਆਂ ਨਾਲ ਬੈਠਦਾ ਹੈ। ਇਸ ਵਾਸਤੇ ਮੇਰਾ ਆਪਣਾ ਤਜਰਬਾ ਹੋ ਸਕਦਾ ਗਲਤ ਹੋਵੇ। ਮਨੁੱਖ ਦੂਜਿਆਂ ਬਾਰੇ ਬਹੁਤ ਕੁਝ ਜਾਣਦਾ ਹੈ, ਆਪਣੇ ਬਾਰੇ ਨਹੀਂ, ਕਿਉਂਕਿ ਆਪਣੇ ਤੋਂ ਹਮੇਸ਼ਾ ਹੀ ਦੂਰ ਰਹਿੰਦਾ ਹੈ। ਇੱਕ ਪਤੀ ਆਪਣੇ ਪਤਨੀ ਬਾਰੇ ਬਹੁਤ ਕੁਝ ਜਾਣਦਾ, ਉਹਦੇ ਗੁਣ ਔਗਣ, ਉਹਦੇ ਸੁਭਾਅ ਬਾਰੇ ਬੜਾ ਜਾਣਦਾ ਹੈ, ਆਪਣੇ ਬਾਰੇ ਕੱਖ ਨਹੀਂ ਜਾਣਦਾ, ਕਿਉਂਕਿ ਆਪਣੇ ਨੇੜੇ ਤੇ ਆਂਦਾ ਹੀ ਨਹੀਂ। ਇੱਕ ਪਤਨੀ ਵੀ ਆਪਣੇ ਪਤੀ ਬਾਰੇ ਬਹੁਤ ਕੁਝ ਜਾਣਦੀ ਹੈ, ਉਹਦੀਆਂ ਕਮਜ਼ੋਰੀਆਂ, ਉਹਦੇ ਔਗਣਾਂ, ਉਹਦੇ ਖਾਮੀਆਂ, ਬੜਾ ਕੁਝ ਜਾਣਦੀ ਹੈ, ਆਪਣੇ ਬਾਰੇ ਕੱਖ ਨਹੀਂ ਜਾਣਦੀ, ਕਿਉਂਕਿ ਆਪਣੇ ਦੇ ਨੇੜੇ ਆਉਂਦੀ ਨਹੀਂ। ਇੱਕ ਮਿੱਤਰ ਬਾਰੇ ਬੜਾ ਕੁਝ ਜਾਣਦਾ ਹੈ, ਇੱਕ ਭਰਾ ਬਾਰੇ ਬੜਾ ਕੁਝ ਜਾਣਦਾ ਹੈ, ਆਪਣੇ ਬਾਰੇ ਕੁਝ ਨਹੀਂ ਜਾਣਦਾ। ਧਰਮ ਦੀ ਸਾਧਨਾ ਹੈ, ਨਾਮ ਦੀ ਸਾਧਨਾ ਹੈ, ਆਪਣੇ ਨੇੜੇ ਆਣਾ ਤੇ ਆਪਣੇ ਨੂੰ ਜਾਣ। ਪਹਿਲੇ ਵੇਖ ਤੇ ਸਹੀ ਤੂੰ ਕੀ ਹੈ। ਮੈਂ ਪੰਚਦਸ਼ੀ ਧਾਰਮਿਕ ਕਹਾਣੀਆਂ ਦੀ ਕਿਤਾਬ ਹੈ ਪੜ੍ਹ ਰਿਹਾ ਸੀ, ਧਾਰਮਿਕ ਗਾਥਾਵਾਂ ਦੀ ਪੰਚਦਸ਼ੀ ਕਿਤਾਬ ਹੈ, ਹਜ਼ਾਰਾਂ ਉਹਦੇ 'ਚ ਕਹਾਣੀਆਂ ਨੇ, ਗਾਥਾਵਾਂ ਨੇ। ਰਿਸ਼ੀ ਯਾਗਵਲਕ ਗੰਗਾ ਦੇ ਤੱਟ ਤੇ ਕੱਲਾ ਬੈਠਾ ਇੱਕ ਸਿਲਾ, ਦੁਪਹਿਰ ਦਾ ਵਕਤ, ਕਿਸੇ ਮਸਜਿਦ 'ਚ, ਕਿਸੇ ਮੌਜ 'ਚ।
ਦੂਰੋਂ ਉਹਨਾਂ ਦੇ ਮਿੱਤਰ ਨੇ ਦੇਖਿਆ ਸੰਤ ਕੱਲਾ ਬੈਠਾ ਹੈ ਤੇ ਚੱਲ ਕੇ ਸਾਥ ਦੇਈਏ, ਕੱਲਾ ਤੇ ਰੱਬ ਵੀ ਨਾ ਇੰਝ ਕਹਿੰਦੇ। ਇੱਥੇ ਦਾ ਤੇ ਮੈਨੂੰ ਪਤਾ ਨਹੀਂ, ਭਾਰਤ ਦੀਆਂ ਜੇਲ੍ਹਾਂ ਵਿੱਚ ਜਿਹੜਾ ਕੈਦੀ ਬਹੁਤ ਸ਼ਰਾਰਤੀ ਹੋਵੇ ਨਾ, ਉਹਨੂੰ ਕਹਿੰਦੇ ਨੇ ਇਹਨੂੰ ਸਜ਼ਾ ਦਿਓ 15 ਦਿਨ ਦੀ, ਕੱਲਿਆਂ ਹੀ ਰੱਖੋ, ਆਪੇ ਠੀਕ ਹੋ ਜਾਏ। ਕੱਲਾ ਰੱਖਣਾ ਇੱਕ ਸਜ਼ਾ। ਹੈਰਾਨਗੀ ਹੋਈ ਮੈਨੂੰ, ਇਹ ਦੇਖ ਕੇ ਹੈਰਾਨਗੀ ਹੋਈ, ਕਿਉਂਕਿ ਸਨ 84 ਵਿੱਚ ਇਹ ਘਟਨਾਵਾਂ ਚੂੰਕਿ ਦਾਸ ਨਾਲ ਘਟੀਆਂ ਤੇ ਮੈਨੂੰ ਦੇਖਣੀਆਂ ਪਈਆਂ। ਮੈਂ ਮੁਖਤਸਰ ਮੈਰਿਜ ਕਰਾਂ, ਉਹਨਾਂ ਵਰਕਿਆਂ ਨੂੰ ਨਾ ਖੋਲਾਂ, ਇਹਨੂੰ ਕੱਲਿਆ ਹੀ ਰੱਖੋ ਕਿ ਕੱਲ ਨੂੰ ਸਦਾ ਮੰਨਿਆ ਜਾਏ। ਦੂਰੋਂ ਦੇਖਿਆ ਮਿੱਤਰ ਨੇ ਰਿਸ਼ੀ ਯਾਗਵਲਕ ਕੱਲੇ ਬੈਠੇ ਨੇ, ਉਹ ਭਜੇ ਹੋਇਆ ਹੈ। ਸੰਤ ਦੇ ਕੋਲ ਬੈਠ ਕੇ ਕਹਿਣ ਲੱਗੇ, ਸੰਤ ਜੀ ਮੈਨੂੰ ਤਰਸ ਆ ਗਿਆ ਸੀ ਤੁਹਾਨੂੰ ਦੂਰੋਂ ਦੇਖ ਕੇ, ਤੁਸੀਂ ਇਕੱਲੇ ਬੈਠੇ ਸੀ ਨਾ, ਤੁਹਾਡਾ ਸਾਥ ਦੇਣ ਲਈ ਮੈਂ ਆ ਗਿਆ। ਪਤਾ ਯਾਗਵਲਕ ਨੇ ਕੀ ਆਖਿਆ, ਉਹ ਮਿੱਤਰਾ ਕਿਹੜੇ ਚੱਕਰਾਂ 'ਚ ਪਿਆ, ਤੈਨੂੰ ਕਿਸੇ ਨੇ ਕਹਿ ਦਿੱਤਾ ਮੈਂ ਇਕੱਲਾ ਬੈਠਾ ਸੀ, ਮੈਂ ਤੇ ਆਪਣੇ ਨਾਲ ਬੈਠਾ ਸੀ, ਹੁਣ ਤੂੰ ਆਇਆ ਮੈਨੂੰ ਇਕੱਲਾ ਕਰ, ਮੈਨੂੰ ਤੋੜ ਕੇ ਰੱਖ। ਜੋ ਆਪਣੇ ਨਾਲ ਬੈਠਾ ਹੈ ਔਰ ਬੈਠ ਕੇ ਆਨੰਦਿਤ ਹੈ, ਉਹੀ ਗੁਰੂ ਨਾਲ ਬੈਠਾ ਹੈ, ਉਹੀ ਪਰਮਾਤਮਾ ਨਾਲ ਬੈਠਾ। ਨਹੀਂ ਤੇ ਮੁਸ਼ਕਿਲ ਹੈ, ਗਾਥਾ ਮੁਸ਼ਕਿਲ, ਖੇਡ ਔਖੀ ਹੈ। ਬਾਬਾ ਫਰੀਦ ਕਹਿੰਦੇ ਨੇ, ਗਲੀਏ ਚਿੱਕੜ ਦੂਰ ਘਰ, ਏ ਖੁਦਾ ਇੱਕ ਤੇ ਘਰ ਤੇਰਾ ਦੂਰ, ਦੂਸਰਾ ਰਸਤੇ 'ਚ ਚਿੱਕੜ ਬੜਾ, ਮੈਂ ਕੀ ਕਰਾਂ। ਚਲਾਂ ਤਾਂ ਭੇਜੇ ਕਮਲੀ, ਜੇ ਮੈਂ ਨਮਾਜ਼ ਪੜ੍ਹਦਾ, ਅੱਲਾ ਅੱਲਾ ਕਰਦਾ, ਕੁਰਾਨ ਸ਼ਰੀਫ ਪੜ੍ਹਦਾ, ਤੇ ਚਿੱਕੜ ਨਾਲ ਹੀ ਲਿਬੜਦਾ, ਮਾੜੇ ਹੀ ਖਿਆਲ ਆਉਂਦੇ। ਰਾਹਾਂ ਤਾਂ ਟੁੱਟੇ ਨੇ, ਤੇ ਜੇ ਨਹੀਂ ਨਮਾਜ਼ ਪੜ੍ਹਦਾ, ਨਹੀਂ ਤਸਬੀਹ ਫੇਰਦਾ, ਨਹੀਂ ਕੁਰਾਨ ਸ਼ਰੀਫ ਪੜ੍ਹਦਾ, ਤਾਂ ਫਿਰ ਤੇਰੇ ਨਾਲ ਪਿਆਰ ਟੁੱਟਦਾ। ਚੱਲਾਂ ਤੇ ਮੈਲਾ ਹੁੰਦਾ, ਚਿੱਕੜ ਦੇ 'ਚ ਲਿਬੜਦਾ, ਨਾ ਚੱਲਾਂ ਤੇ ਤੇਰਾ ਪਿਆਰ ਟੁੱਟਦਾ। ਹੁਣ ਮੈਂ ਕੀ ਕਰਾਂ। ਬਾਬਾ ਫਰੀਦ ਕਹਿਣ ਤੋਂ ਦੂਰ ਹੈ। ਦੂਸਰੇ ਭਗਤ ਸ਼੍ਰੀ ਰਵਿਦਾਸ ਜੀ, ਉਹ ਕਹਿੰਦੇ ਨੇ, ਕਹਿ ਰਵਿਦਾਸ ਹਾਥ ਪੇ ਨੇਰੇ, ਸਹਿਜੇ ਹੋਏ ਸੋ ਹੋਈ। ਇਹ ਹੱਥ ਵੀ ਜਿਤਨਾ ਤਨ ਤੋਂ ਦੂਰ ਜਾਂਦਾ ਹੈ, हे प्रभु तू तो इतना भी दूर नहीं है, तू तो इस नालों भी नेड़े। थोड़ी जिहा तर्क बुद्धि रखण वाला मनुख कहेगा फरीद गलत है, रविदास ठीक है, या रविदास गलत है, बाबा फरीद ठीक है, क्योंकि दोहां दे बोल विरोधी ने, बिल्कुल विरोधी ने। एक कह रहा है, कह रविदास हाथ पे नेड़े, हाथ तो भी नेड़े, एक कह रहे है दूर, हे प्रभु तेरा घर बड़ा दूर। ये विरोधी बोल, मुखालफ बोल। मैं फिर अर्ज करा, थोड़ी जी सूझ समझ वाला मनुख जो तर्कशील है, फौरन कह देगा फरीद ठीक है, रविदास गलत है, रविदास ठीक है, फरीद गलत है। पर मैं अर्ज करा, दोवें ठीक, दोवें सच कह, दोवें सही कह। ਦੋ ਦੂਰੀਆਂ ਪਰਮਾਤਮਾ ਤੇ ਲਾਗੂ ਹੁੰਦੀਆਂ ਨੇ, ਉਸੇ ਦੂਰੀ ਦਾ ਜ਼ਿਕਰ ਕਰ ਰਿਹਾ ਹੈ ਫਰੀਦ। ਉਸੇ ਦੂਰੀ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸਭ ਤੋਂ ਦੋ, ਸਭ ਤੇ ਦੋ, ਸਵਨ ਤੇ ਨੇਰਾ, ਜਲ ਥਨ ਮਈਲ ਜਾਹੇ ਬਸੇਰਾ। ਉਸੇ ਦੂਰੀ ਦਾ ਜ਼ਿਕਰ ਕਰ ਰਹੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਗਾਵੇ ਕੋ ਜਾਪੇ ਦਿਸੇ ਦੋ। हे प्रभु ਤੈਨੂੰ ਇਸ ਤਰ੍ਹਾਂ ਵੀ ਗਾ ਰਹੇ ਨੇ ਭਗਤ ਜਨ, ਤੂੰ ਦੂਰ ਹੈ, ਦੂਰ ਹੈ, ਬਹੁਤ ਦੂਰ। ਦੋ ਦੂਰੀਆਂ ਲਾਗੂ ਹੁੰਦੀਆਂ ਨੇ, ਕਿਹੜੀਆਂ? हे प्रभु ਤੂੰ ਮੇਰੀ ਸਮਝ ਤੋਂ ਦੂਰ ਹੈ, ਮੇਰੀ ਸਮਝ ਤੇਰੇ ਤੱਕ ਨਹੀਂ। हे प्रभु ਤੂੰ ਮੇਰੀ ਯਾਦਾਂ ਤੋਂ ਦੂਰ ਹੈ, ਮੇਰੀ ਯਾਦ ਤੇਰੇ ਤੱਕ ਨਹੀਂ।
ਯਾਦ ਪੁੱਤਰਾਂ ਤੱਕ ਪਹੁੰਚ ਜਾਂਦੀ ਹੈ, ਮਿੱਤਰਾਂ ਤੱਕ ਪਹੁੰਚ ਜਾਂਦੀ ਹੈ, ਪਤਨੀ ਤੱਕ ਪਹੁੰਚ ਜਾਂਦੀ ਹੈ, ਪਤੀ ਤੱਕ ਪਹੁੰਚ ਜਾਂਦੀ ਹੈ, ਧਨ ਸੰਪਦਾ ਤੱਕ ਪਹੁੰਚ ਜਾਂਦੀ ਹੈ, ਮਹਿਲ ਮਾਰੀਆਂ ਤੱਕ ਪਹੁੰਚ ਜਾਂਦੀ ਹੈ। ਇਹ ਪਰਮਾਤਮਾ, ਇਹ ਯਾਦ ਤੇਰੇ ਤੱਕ ਨਹੀਂ ਪਹੁੰਚਦੀ। ਤੂੰ ਮੇਰੀ ਸਮਝ ਤੋਂ ਦੂਰ ਹੈ। ਸਮਝ ਦੇ ਤੇ ਮੈਨੂੰ ਸੂਰਜ ਚੰਦ ਤਾਰੇ ਵੀ ਆ ਗਏ। ਇਹ ਪ੍ਰਭੂ ਤੂੰ ਨਹੀਂ ਹੈ, ਤੂੰ ਮੇਰੀ ਸਮਝ ਤੋਂ ਦੂਰ। ਕਿ ਜੋ ਸਮਝ ਤੋਂ ਦੂਰ ਹੈ ਉਹ ਆਪਣੇ ਆਪ ਚੇਤੇ ਤੋਂ ਵੀ ਦੂਰ ਹੈ।